ਨਾਨਕ ਦੇਵ ਜੀ ਦਾ ਜਨਮ ਭਾਵੇਂ ਨਨਕਾਣਾ ਸਾਹਿਬ ਵਿਖੇ ਹੋਇਆ, ਪਰ ਕਰਤਾਰਪੁਰ ਸਾਹਿਬ ਸਿੱਖੀ ਦਾ ਉਹ ਅਸਥਾਨ ਬਣਿਆ ਜਿਸ ਦੀ ਨੀਂਹ ਖੁਦ ਗੁਰੂ ਨਾਨਕ ਪਾਤਸ਼ਾਹ ਨੇ ਰੱਖ ਕੇ ਉੱਥੇ ਰਹਿੰਦਿਆਂ ਹੋਇਆਂ ਸਿੱਖ ਧਰਮ ਦਾ ਵਿਹਾਰਕ ਰੂਪ ਜੀ ਕੇ ਦੱਸਿਆ। ਪੰਥ ਦੇ ਸਦਾ ਸਹਾਈ ਦਾ ਤਾਰਜੀਆ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਮੁਰਤਾਵਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀ ਦਾਰ ਅਤੇ ਸੇਵਾ ਸੰਭਾਲ ਦਾ ਦਾਰ ਖਾਲਸਾ ਜੀ ਨੂੰ ਬਖਸ਼ੋ। ਪਾਕਿਸਤਾਨ ਦੇ ਅਜੋਕੇ ਸਿਆਲਕੋਟ ਵਿੱਚ ਦਰਿਆ ਰਾਵੀ ਦੇ ਸੱਜੇ ਕੰਢੇ ਤੇ ਵਸਿਆ ਏ ਪਿੰਡ ਕਰਤਾਰਪੁਰ, ਜਿਸ ਨੂੰ ਲਹਿੰਦੇ ਵਾਲੇ ਪਾਸੇ ਕਰਤਾਰਪੁਰ ਰਾਵੀ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਹੈ। ਧਰਤੀ ਤਨ ਹੋਈ ਤਨ ਹੋਏ ਅੰਬਰ ਸਭੇ ਦੁੱਖ ਮੁਕੇ ਸੱਚੇ ਪਾਤਸ਼ਾਹ ਜੀ ਹੱਥ ਬੰਨਦੇ ਆ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਦੋ ਅਖੀਰਲੇ ਦਹਾਕੇ ਆਪਣੀ ਧਰਮ ਪਤਨੀ ਤੇ ਬੱਚਿਆਂ ਦੇ ਨਾਲ ਕਰਤਾਰਪੁਰ ਵਿਖੇ ਹੀ ਗੁਜ਼ਾਰੇ। ਇਹੀ ਅਸਥਾਨ ਸਿੱਖ ਧਰਮ ਦੀ ਪ੍ਰਮੁੱਖ ਮੰਜੀ ਹੋ ਨਿਬੜਿਆ। ਉੱਤੋਂ ਮਿਹਰ ਦਾ ਬਰਸੇ ਮੇਗ ਬਾਬਾ ਜਿੰਨਾ ਥਾਵਾਂ ਤੇ ਪਾਏ ਪੈਰ ਤੁਸੀਂ ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ ਪਾਰ ਨਾਨਕ ਸਭ ਥਾਂ ਇੱਕ ਓਂਕਾਰ ਨਾਨਕ ਆਰ ਨਾਨਕ ਪਾਰ ਨਾਨਕ ਸਭ ਥਾਂ ਇੱਕ ਓਂਕਾਰ ਨਾਨਕ। ਭਾਈ ਗੁਰਦਾਸ ਜੀ ਅਨੁਸਾਰ ਫਿਰ ਬਾਬਾ ਆਇਆ ਕਰਤਾਰਪੁਰ, ਪੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਅਵਤਾਰਾ। ਇਹੀ ਉਹ ਪਾਵਨ ਅਸਥਾਨ ਸੀ ਜਿੱਥੇ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਪਾਸੋਂ ਸਿੱਖਿਆ ਗ੍ਰਹਿਣ ਕੀਤੀ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਆਪਣਾ ਰੂਹਾਨੀ ਪੈਰੋਕਾਰ ਨਿਯੁਕਤ ਕੀਤਾ। ਇੱਥੇ ਹੀ 7 ਸਤੰਬਰ 1539 ਨੂੰ ਗੁਰੂ ਨਾਨਕ ਪਾਤਸ਼ਾਹ ਇਲਾਹੀ ਜੋਤ ਵਿੱਚ ਲੀਨ ਹੋ ਗਏ। ਸੱਚਾ ਬਾਕੀ ਸਭ ਪਰਮ ਭੁਲੇਖਾ ਏ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਿੱਖ ਮਜ਼ਹਬ ਦੇ ਬਾਨੀ ਸਨ, ਉਹ ਆਪਣੀ 52 ਸਾਲ ਦੀ ਜ਼ਿੰਦਗੀ ਗੁਜ਼ਾਰਨ ਤੋਂ ਬਾਅਦ 1521 ਦੇ ਵਿੱਚ ਇਸ ਮੁਕਾਮ 'ਤੇ ਪਹੁੰਚੇ। ਬਾਬਾ ਜੀ ਗੁਰੂ ਨਾਨਕ ਸਾਹਿਬ ਨੇ ਇਸ ਜਗ੍ਹਾ ਨੂੰ ਕਰਤਾਰਪੁਰ ਸਾਹਿਬ ਦਾ ਨਾਂ ਦੇ ਕੇ ਕਰਤਾਰਪੁਰ ਸਾਹਿਬ ਦੇ ਨਾਮ ਤੋਂ ਨਗਰ ਵਸਾਇਆ, ਪਿੰਡ ਵਸਾਇਆ, ਸ਼ਹਿਰ ਵਸਾਇਆ। ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਵਿਖੇ 5 ਅਸਥਾਨ ਮੌਜੂਦ ਹਨ, ਜਿਨ੍ਹਾਂ ਵਿੱਚ ਚੋਲਾ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦੇ ਵਿਰਾਜਣ ਦੀ ਥਾਂ ਟਾਲੀਆਂ, ਡੇਰਾ ਸਾਹਿਬ ਜਿੱਥੇ ਸਮਾਧ ਮੌਜੂਦ ਹੈ, ਧਰਮਸ਼ਾਲਾ ਜਿੱਥੇ ਗੁਰੂ ਨਾਨਕ ਸਾਹਿਬ ਪਹਿਲਾਂ ਬਿਰਾਜੇ ਤੇ ਬਾਅਦ ਵਿੱਚ ਧਰਮ ਪ੍ਰਚਾਰ ਕੀਤਾ। ਗੁਰਦੁਆਰਾ ਕਰਤਾਰਪੁਰ ਸਾਹਿਬ ਸੇ ਪਹਿਲੇ ਇਹ ਉਹ ਜਗ੍ਹਾ ਹੈ ਜਹਾਂ ਪਰ ਮੁਸਲਿਮ ਭਾਈਚਾਰੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਕੇ ਪਾਰਥਿਵ ਸਰੀਰ ਕੋ ਦਫਨਾਇਆ ਥਾ। ਇਸ ਲਈ ਸ਼ਾਇਦ ਇਹ ਇਕਲੌਤਾ ਗੁਰਦੁਆਰਾ ਹੋਗਾ ਜਹਾਂ ਪਰ ਗੁਰੂ ਸਾਹਿਬ ਔਰ ਉਨਕੀ ਸਮਾਧ ਕੋ ਅਗਲ ਬਗਲ ਮੇਂ ਜਗ੍ਹਾ ਦੀ ਗਈ ਹੈ।
ਕਿਉਂਕਿ ਮੁਸਲਿਮ ਭਾਈਚਾਰਾ ਵੀ ਉਹਨੇ ਆਪਣਾ ਫਕੀਰ ਉਹਨੇ ਆਪਣਾ ਪੀਰ ਮਾਨਤਾ ਥਾ ਇਸ ਲਈ ਉਹ ਚਾਹਤੇ ਥੇ ਕਿ ਉਨਕਾ ਅੰਤਿਮ ਸੰਸਕਾਰ ਦਫਨਾਇਆ ਜਾਣਾ ਚਾਹੀਏ ਉਨਕਾ ਉਹ ਸਪੁਰਦੇ ਖਾਕ ਕੀਆ ਜਾਣਾ ਚਾਹੀਏ ਲੇਕਿਨ ਵਿਵਾਦ ਕੇ ਚਲਤੇ ਜਬ ਗੁਰੂ ਸਾਹਿਬ ਨੇ ਖੁਦ ਆਪਣਾ ਸਰੀਰ ਛੋੜਾ ਔਰ ਉਹ ਜਿਸ ਤਰੀਕੇ ਸੇ ਉਨਕੀ ਦੇਹ ਗਾਇਬ ਹੋਈ ਉਸਕੇ ਬਾਅਦ ਦੋਨੋਂ ਕੋ ਸਮਝ ਮੈਂ ਆਇਆ ਔਰ ਉਹਨੇ ਦੋਨੋਂ ਨੇ ਇਸ ਜਗ੍ਹਾ ਪਰ ਗੁਰਦੁਆਰਾ ਬਣਾ ਔਰ ਇਸ ਜਗ੍ਹਾ ਪਰ ਇਹ ਸਮਾਧ ਬਣਾਈ ਗਈ ਔਰ ਇਸ ਸਮਾਧ ਮੈਂ ਵੋ ਫੂਲ ਔਰ ਵੋ ਚਾਦਰ ਕਾ ਹਿੱਸਾ ਦਫਨ ਕੀਆ ਗਿਆ ਜੋ ਮੁਸਲਿਮ ਭਾਈਚਾਰੇ ਕੇ ਹਿੱਸੇ ਆਇਆ ਔਰ ਜੋ ਸਿੱਖ ਭਾਈਚਾਰੇ ਕੇ ਹਿੱਸੇ ਆਇਆ ਵੋ ਇਸ ਜਗ੍ਹਾ ਪਰ ਗੁਰਦੁਆਰੇ ਕੇ ਰੂਪ ਮੈਂ ਸੁਸ਼ੋਭਿਤ ਹੈ ਪਹਿਲੇ ਸੰਗਤ ਜੋ ਗੁਰਦੁਆਰਾ ਸਾਹਿਬ ਮੈਂ ਜਾਣੇ ਕੇ ਲਈ ਆਤੀ ਹੈ ਵੋ ਇਸ ਸਮਾਧੀ ਕੇ ਦਰਸ਼ਨ ਕਰਤੀ ਹੈ ਔਰ ਇਸ ਦਰਸ਼ਨ ਕੇ ਬਾਅਦ ਫਿਰ ਆਗੇ ਗੁਰਦੁਆਰਾ ਸਾਹਿਬ ਮੈਂ ਮਾਥਾ ਟੇਕਾ ਜਾਤਾ ਹੈ ਔਰ ਇਸ ਅਲੌਕਿਕ ਭੂਮੀ ਤੱਕ ਪਹੁੰਚਣੇ ਕੇ ਲੀਏ ਇਸ ਪਵਿੱਤਰ ਭੂਮੀ ਤੱਕ ਪਹੁੰਚਣੇ ਕੇ ਲੀਏ ਸਿੱਖ ਧਰਮ ਕੇ ਲੋਕ ਹੀ ਨਹੀਂ ਮੁਸਲਮਾਨ ਵੀ ਬੜੀ ਆਸਥਾ ਰੱਖਤੇ ਹੈ ਔਰ ਬੜੇ ਮਨ ਸੇ ਯਹਾਂ ਪਹੁੰਚਤੇ ਹੈ। 1947 ਦੀ ਵੰਡ ਤੋਂ ਬਾਅਦ ਇਸ ਅਸਥਾਨ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਸੁਭਾਵਕ ਨਹੀਂ ਸਨ। ਇਸ ਸਾਲ ਨਵੰਬਰ ਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਗੁਰੂ ਕਾ ਖਾਲਸਾ ਪੰਥ ਜਾਹੋ ਜਲਾਲ ਨਾਲ ਮਨਾ ਰਿਹਾ ਹੈ ਉੱਥੇ ਹੀ ਇਸ ਅਸਥਾਨ ਦੇ ਖੁੱਲ੍ਹੇ ਦਰਸ਼ਨ ਦੀਦਾਰਿਆਂ ਦੀ ਚਿਰੋਕਣੀ ਮੰਗ ਵੀ ਪੂਰੀ ਹੋਣ ਜਾ ਰਹੀ ਹੈ।